ਅੱਜ ਲੁਧਿਆਣਾ ਦੇ ਗੇਲ ਰੋਡ ਉੱਤੇ ਉਸ ਸਮੇਂ ਵਿਵਾਦ ਖੜਾ ਹੋ ਗਿਆ ਜਦੋਂ ਯੂਨਾਈਟਿਡ ਪੈਲਸ ਦੀ ਕਮੇਟੀ ਦਾ ਪ੍ਰਧਾਨ ਆਪਣੇ ਪੈਲਸ ਦੇ ਬਾਹਰ ਕਾਰਪੋਰੇਸ਼ਨ ਦੀ ਜਗ੍ਹਾ ਉੱਤੇ ਬਣੇ ਦਸ਼ਮੇਸ਼ ਟੈਕਸੀ ਸਟੈਂਡ ਦੇ ਡਰਾਈਵਰਾਂ ਨੂੰ ਗੱਡੀਆਂ ਹਟਾਉਣ ਲਈ ਧੱਕੇਸ਼ਾਹੀ ਕਰਨ ਲੱਗਾ। ਡਰਾਈਵਰਾਂ ਦਾ ਕਹਿਣਾ ਹੈ ਕਿ ਕਮੇਟੀ ਦਾ ਪ੍ਰਧਾਨ ਚਾਵਲਾ ਉਹਨਾਂ ਨਾਲ ਧੱਕੇਸ਼ਾਹੀ ਕਰ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ 30 ਸਾਲਾਂ ਤੋਂ ਉਸ ਜਗ੍ਹਾ ਉੱਤੇ ਟੈਕਸੀ ਸਟੈਂਡ ਚਲਾ ਰਹੇ ਸਨ, ਪਰ ਹੁਣ ਚਾਵਲਾ ਪੁਲਿਸ ਦੀ ਮਦਦ ਨਾਲ ਉਹਨਾਂ ਨੂੰ ਡਰਾ ਧਮਕਾ ਕੇ ਟੈਕਸੀ ਸਟੈਂਡ ਹਟਾਉਣ ਲਈ ਮਜਬੂਰ ਕਰ ਰਿਹਾ ਹੈ। ਡਰਾਈਵਰਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਨੂੰ ਇਸ ਬਾਰੇ ਸੂਚਿਤ ਕੀਤਾ ਤਾਂ ਉਹਨਾਂ ਨੇ ਡਰਾਈਵਰਾਂ ਨੂੰ ਉਹਨਾਂ ਦੀ ਮਦਦ ਕਰਨ ਦਾ ਭਰੋਸਾ ਦਿੱਤਾ। ਇਸ ਬਾਰੇ ਕੀ ਕਹਿਣਾ ਹੈ ਟੈਕਸੀ ਯੂਨੀਅਨ ਵਾਲਿਆਂ ਦਾ, ਆਓ ਸੁਣਦੇ ਹਾਂ। ਕੀ ਰੌਲਾ ਕੀ ਹੈ ਜੀ ਅੱਜ ਆਪਣਾ? ਇਹ ਰੌਲਾ ਇਹ ਹੈ ਜੀ, ਇਹ ਅਸੀਂ 30 ਸਾਲ ਤੋਂ ਇਹ ਸਟੈਂਡ 'ਤੇ ਅਸੀਂ ਖੜ੍ਹ ਰਹੇ ਹਾਂ ਜਗ੍ਹਾ 'ਤੇ। ਇਹ ਚਾਵਲਾ ਜੀ 15 ਸਾਲਾਂ ਬਾਅਦ ਨਵੇਂ ਪ੍ਰਧਾਨ ਬਣੇ ਨੇ, ਇਹ ਕਹਿੰਦੇ ਆ ਵੀ ਇੱਥੇ ਗੱਡੀਆਂ ਨਹੀਂ ਖੜ੍ਹਨ ਦੇਣੀਆਂ ਤੁਹਾਡੀਆਂ, ਵੀ ਇਹ ਜਗ੍ਹਾ ਸਾਡੀ ਆ, ਜਦਕਿ ਇਹ ਜਗ੍ਹਾ ਕਾਰਪੋਰੇਸ਼ਨ ਦੀ ਜਗ੍ਹਾ ਹੈ। ਨਜਾਇਜ਼ ਸਾਨੂੰ ਤੰਗ ਕਰ ਰਿਹਾ, ਕਦੇ ਪਿੱਪਲ ਵੱਢ ਦਿੰਦਾ, ਕਦੇ ਅੰਦਰੋਂ ਵੱਢ ਕੇ ਸਮਾਨ ਬਾਹਰ ਸੁੱਟ ਦਿੰਦਾ। ਅਸੀਂ ਤਾਂ ਸਫਾਈ ਰੱਖਦੇ ਉਰੇ, ਉਲਟਾ ਗੰਦ ਇਹ ਪਾ ਰਿਹਾ ਵਾ। ਹੁਣ ਇਹ ਕਹਿੰਦਾ ਅਸੀਂ ਇੰਨਾ ਚਿਰ ਇੱਥੇ 30 ਸਾਲ, ਸਾਨੂੰ ਪਹਿਲਾਂ ਗੱਡੀਆਂ ਮੂਹਰੇ ਖੜਦੀਆਂ ਸੀਗੀਆਂ, ਇਹ ਬੰਦਾ ਕਹਿੰਦਾ ਬਈ ਮੂਹਰੇ ਨਾ ਲਾਓ, ਗੱਡੀਆਂ ਪਿੱਛੇ ਲਾ ਲਓ। ਅਸੀਂ ਗੱਡੀਆਂ ਹੁਣ ਇੱਧਰ ਲਾਉਣ ਲੱਗ ਗਏ, ਇਹ ਬੰਦਾ ਕਹਿੰਦਾ ਨਹੀਂ ਗੱਡੀਆਂ ਤਾਂ ਲੱਗਣੀਆਂ ਦੇਣੀਆਂ, ਇੱਥੋਂ ਤੁਸੀਂ ਆਪਣੀ ਗੱਡੀਆਂ ਲੈ ਕੇ ਚਲੇ ਜਾਓ। ਗਰੀਬ ਬੰਦਾ ਜੇ ਰੋਟੀ ਖਾ ਰਿਹਾ ਤਾਂ ਇਹ ਖਾਣ ਨਹੀਂ ਦੇ ਰਿਹਾ। 30 ਸਾਲ ਹੋ ਗਏ ਨੇ ਤੇ ਪਹਿਲਾਂ ਨਹੀਂ ਕਿ ਤੁਹਾਨੂੰ ਕਿਸੇ ਨੇ ਇੱਥੇ ਰੋਕਿਆ? ਇੱਥੇ ਕਿਸੇ ਨੇ ਨਹੀਂ ਰੋਕਿਆ। ਜਦੋਂ ਇਹ ਪ੍ਰਧਾਨ ਬਣਦਾ ਇਹਨੂੰ ਹੀ ਇਕੱਲੇ ਨੂੰ ਪ੍ਰੋਬਲਮ ਆ, ਜਿਹੜੇ ਪਹਿਲਾਂ ਪ੍ਰਧਾਨ ਬਣੇ ਆ ਉਹਨੂੰ ਕੋਈ ਪ੍ਰੋਬਲਮ ਨਹੀਂ, ਨਾ ਸਾਨੂੰ ਅੱਜ ਤੱਕ ਕਿਸੇ ਨੇ ਕੁਛ ਕਿਹਾ। ਜਦੋਂ ਇਹ ਪ੍ਰਧਾਨ ਬਣਦਾ ਉਦੋਂ ਹੀ ਰੌਲਾ ਪਾਉਂਦਾ ਵੀ ਇੱਥੇ ਗੱਡੀਆਂ ਲੱਗਣ ਦੇਣੀਆਂ, ਨਾ ਕੋਈ ਰੇਹੜੀ ਲਾਉਣਾ, ਕਹਿੰਦਾ ਇੱਥੇ ਤੁਸੀਂ ਖੜਨ ਵੀ ਨਹੀਂ ਦੇਣਾ ਤੁਹਾਨੂੰ ਗੱਡੀਆਂ ਦਾ ਲਾਉਣ ਦੀ, ਇੱਕ ਪਾਸੇ ਵੀ ਤੁਸੀਂ ਇੱਕ ਬੰਦਾ ਕੰਧ ਨਾਲ ਖੜਾ ਵੀ ਨਹੀਂ ਹੋ ਸਕਦਾ, ਇੰਨਾ ਕੇ ਬੰਦੇ ਨੇ ਸਾਨੂੰ ਤੰਗ ਕੀਤਾ ਹੋਇਆ। ਤੇ ਹੁਣ ਪ੍ਰਸ਼ਾਸਨਿਕ ਅਧਿਕਾਰੀ ਆਏ ਸੀ, ਹਾਂਜੀ, ਤੇ ਉਹਨਾਂ ਨਾਲ ਤੁਹਾਡੀ ਫਿਰ ਕੀ ਗੱਲਬਾਤ ਹੋਈ? ਹੁਣ ਸਾਡੀ ਬੈਂਸ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦਾ ਮੈਨੂੰ 10 ਮਿੰਟ ਦਿਓ ਤੁਸੀਂ ਵੀ ਮੈਂ ਤੁਹਾਨੂੰ ਦੁਬਾਰਾ ਬੈਕ ਕੋਲ ਕਰਦਾ ਵੀ ਕੋਈ ਨਾ ਕੋਈ ਹਿੱਲਾ ਕਰਦਾ ਮੁੰਡਾ। ਨਹੀਂ ਹੁਣ ਜਿੱਦਾਂ ਇੱਥੇ ਪੁਲਿਸ ਪਾਰਟੀ ਵੀ ਆਈ ਸੀ, ਪੁਲਿਸ ਪਾਰਟੀ ਆਈ ਸੀ, ਤੇ ਉਹ ਕੀ ਤੁਹਾਡਾ ਕੋਈ ਫੈਸਲਾ ਹੋਇਆ ਉਹਨਾਂ ਨਾਲ? ਕੋਈ ਨਹੀਂ ਫੈਸਲਾ ਹੋ ਗਿਆ, ਗੱਡੀਆਂ ਭਜਾ ਲਓ ਇੱਥੋਂ, ਡਿਪਟੀ ਕੋਲ ਜਾਓ, ਤੁਹਾਡਾ ਨੇ ਚਲਾਨ ਕੱਟ ਕੇ ਪਹਿਲੇ ਗੱਡੀਆਂ ਭਜਾ ਲਓ ਇੱਥੋਂ। ਤੇ ਕੀ ਡਿਮਾਂਡ ਕਰਦੇ ਹੋ ਤੁਸੀਂ ਫਿਰ? ਅਸੀਂ ਇੱਥੇ ਰਹਿਣਾ ਚਾਹੁੰਦੇ, ਇਹ ਕਿਹੜੇ ਇਹਨਾਂ ਕੋਲ ਜਗ੍ਹਾ ਮੰਨਣੀ, ਅਸੀਂ ਸ਼ਾਮ ਨੂੰ ਚੱਲ ਜਾਈਦਾ, ਸਵੇਰੇ ਆਈਦਾ, ਬਸ ਹੋਰਾਂ ਨੂੰ ਕੋਈ ਚੱਕਰ ਨਹੀਂ। ਸਵੇਰੇ ਤਾਂ ਟਾਈਮ ਲਾ ਕੇ ਚਿਮੜੇ ਗੇੜਾ ਮੈਂ ਜਾਈ ਲਾ ਗੇੜਾ ਲਾ ਕੇ ਆ ਗਏ ਸਾਡੇ ਕੰਮ ਕਰਕੇ ਹੈ ਨਹੀਂ ਹੈ, ਕੰਮ ਕਰਕੇ ਬਿਲਕੁਲ ਨਹੀਂ ਹੈਗਾ, ਭੁੱਖੇ ਮਰਨ ਵਾਲਾ ਕੰਮ, ਸਾਰੇ ਕੰਮ ਕਰ ਮੁੱਕੇ। ਹੁਣ ਤੁਹਾਡੀ ਡਿਮਾਂਡ ਕੀ ਆ? ਮੇਨ ਡਿਮਾਂਡ ਇਹ ਆ ਜੀ, ਸਾਨੂੰ ਇੱਥੇ ਖੜਾ ਦਿੱਤਾ ਜਾਵੇ, ਸਵੇਰੇ ਆ ਜਾਣਾ, ਸ਼ਾਮ ਨੂੰ ਚਲੇ ਜਾਣਾ, ਅਸੀਂ ਕਿਹੜਾ ਤੇ ਪੱਕੇ ਰਹਿ ਰਹੇ ਹਾਂ। ਇਧਰਲੇ ਬੰਨੇ ਗੱਡੀਆਂ ਨਾਲੋਂ, ਪਰਲੇ ਬੰਨੇ ਅਸੀਂ ਗੇਟ ਨੂੰ ਚੱਕ ਕੇ ਇੱਧਰ ਲਿਆ ਕੇ ਲਾਈਆਂ, ਵੀ 25 ਸਾਲ ਹੋ ਗਏ ਨੇ ਇਧਰਲੇ ਬੰਨੇ ਖੜੇ ਨੂੰ। ਚਾਵਲੇ ਲਵਾਈਆਂ ਇਹੋ ਫੇਰ ਆ ਗਿਆ, ਇੱਕ ਤਾਂ ਵੱਡਾ ਨੇ ਪਿੱਪਲ ਵੱਢਦੇ ਸਾਡੇ ਆ ਕੇ, ਸਾਡੇ ਦਰੰਗ ਸਾਰੇ ਵੱਢਦੇ ਨੇ।